हाँ जी, वाहेगुरु जी का खालसा, वाहेगुरु जी की फतेह जी। अज असी दर्शन करने वास्ते आए सी छियाटा साहब गुरद्वारा साहब। दर्शन तो किए है, लेकिन अज तुहानू एक इदां दी चीज़ दिखाने जा रहे हैं भी शायद तुसी तो देखते ही होंगे ही होने, पर तुसी इग्नोर करके निकल जाते होने अगे। आओ तुहानू एक बाबा जी ने मिलाने, बिजनेस है ये भी एक बहुत वधिया, बाबा जी करते हैं साढ़े। हाँ जी बाबा जी, वाहेगुरु जी का खालसा वाहेगुरु जी की। काम है बाबा जी अपना है? बाबा जी ये लो तुहाडे सामने पांच रुपये ले दे है। अच्छा जी, तो पहले मैं दस लैना हाँ। अच्छा, मैं हर के लाया बोर्ड, मैं पांच रुपये माड़ा भी चंगा बंदा भी तोल के चल जाता। अच्छा जी, एह जे बंदे आ बाबा जी दो रुपये, मैं कोई गल नहीं वजन। कि बाबा जी कमा लें दिहाड़ी के? दिहाड़ी से तुम्हें जी दसी है भी कोई 100 बन गया, कभी 150 बन गया। अच्छा जी, नहीं इन्नी महंगाई के सर जाता दाल फुलका चल जाता? चल जाता, लंगर खुला महाराज। अच्छा, होर की करना है, वेले वेले ना हो सब्जी भाजी ले जी लंगर वो ले जी। किन्ने चिर तो करते पे तुम? मैंने हो चले साल डेढ़ साल हो गए। अच्छा जी, किस तरह पहला भी यही काम करते थे तुम? पहला नहीं, मैं करता पहला चौकीदारी करता। अच्छा जी, चौकीदारी करता हूँ, एक लाते सटी लगी तो एक डांग ना तुरदा, हूँ दूजी लाते लग गई, तो हूँ चौकीदार ही तुम्हें पता बंदा इधर रख नहीं सकता। हाँ जी, हाँ जी, है जी, चौकीदार बंदा ठीक तुरे फिर ही कर सकते। बिल्कुल बिल्कुल जी। हाँ, तो उदा घर तो मजे ना तुरना। अच्छा जी, माड़ा मोटा भी साइकिल चला ली दा उदा। अच्छा, इतने आना जाना हो बाकी तुरदा मेरे ना ही तुरा ही। दर्जी का काम करता। अच्छा जी, तो दर्जी का काम करता उसका वो 17-18 साल हुए विआह हो। अच्छा जी, बच्चा तो कोई। अच्छा जी, तो लड़के दे दसदे भी जो शादी दे दसदे ठीक है। अच्छा जी, उसके करके बच्चा नहीं हो। अच्छा अच्छा, तो चलो मैं पुत आई तो चलो होर 10 दिन महीना आया तो रोटी तो खाएगा तू, है जी नौ राणी की इदा करके किधर रोटी प्रसादा फिर थोड़ी प्रसाद नहीं करते है मेरे हाल करते है रोटी पानी पका दें। अच्छा नहीं, कहें माँ बाप बच्चों चार चार बच्चों पाँच पाँच बच्चों पालते हैं, पर एक बच्चों तो आप एक प्यो नहीं पालता। गल सुनो, असी 6 भाई सा। हाँ जी, 6 भाई सा, तो साडे बुढ़े ने सारे अपने समय सस्ते। हाँ जी, तो उदो बुढ़ा मेरा हिंदुस्तान पाकिस्तान का जन्म है। हाँ जी, उदो मैं कोई 7-8 साल का। अच्छा जी, तो बुढ़ा मेरा साडा जिहड़ा डैडी सी ज्वाला फार्म मिल जिहड़ी इत्थे हैगी आटे वाली मिल, उहदे 30 रुपये एक महीना लैंदा सी। 30 रुपये? अच्छा जी, 30 रुपये ने ला लो हिसाब अपना घर का सैकड़ चलाउंदा सी। है जी, अच्छा जी, तो हूँ बच्चे वेखो अजक यही चीज़ है जी अपना अपना रोज। चलो हफ्ते से पहला कही झूठ मारिए पहला शराब पीना होंगे काका, तो नौ राणी ने माड़ा जहा लून पै गया गाल कहनी शुरू कर दें। मैं गल सुन पुत, चलो अभी भी अपने टाइम से रहे खाते पीते रहे। बिल्कुल बिल्कुल जी, तो मैं हूँ जोड़ा समा आ रहा हूँ नहीं ठीक, तो मैं जे इस जिस घर च शराब है ना वो घर च कलेश ही होंगे। बिल्कुल सही गल जी, अगो तेरी मर्जी है पुत, देखो बच्चा छोटा जहाँ चपेड़ मार दी 40 साल की उम्र हैगी। ऐतवार हो जाते पैसे 200-300 रुपया हो जाएगा, अगो पिछो दे हिसाब दे 150 पैसे हो जाए। 200 बटिया जाए 200-250
मैं जिसे पहला को चौकीदारी करता हाँ भाई नंबर फाड़ के इतने है इतने हो 5 किलोमीटर। अच्छा जी। उदो एक क्लास से मैं उन्होंने को 4 साल 5 साल नौकरी की। अच्छा जी। 6000 रुपया देंगे। अच्छा जी। सब कुछ चलता है तो चलो वो फिर पैसे थोड़े बहुत दे 50000 रुपया मेरे को गए वो फिर मैं 40000 रुपया फिर लाया तो आ माड़ा मोटा देना। अच्छा जी। फिर जोगे हो तुर ली दा वैसे ये बगैर नहीं मैं तुर सकता। अच्छा जी। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੈ ਇਹ ਸਿੱਖਾਂ ਦੇ ਹਾਲਾਤ ਹੈ ਸਿੱਖ ਲੰਗਰ ਲਾਉਂਦੇ ਆ ਗੁਰਦੁਆਰੇ ਦੇਖ ਲਓ ਰੋਜ਼ ਤੇ ਰੋਜ਼ ਵੱਡੇ ਵੱਡੇ ਬਣਦੇ ਜਾ ਰਹੇ ਹੈਗੇ ਆ ਪਰ ਸਿੱਖਾਂ ਦੇ ਹਾਲਾਤ ਕੀ ਹੈ ਇਹ ਤੁਸੀਂ ਖੁਦ ਹੀ ਜਾਣਦੇ ਦੇਖੋ ਇਹ ਗੱਲ ਨਹੀਂ ਹੈ ਕਿ ਸਿੱਖਾਂ ਦੇ ਕੋਲ ਪੈਸਾ ਨਹੀਂ ਹੈਗਾ ਸਿੱਖਾਂ ਦੇ ਕੋਲ ਹਰ ਚੀਜ਼ ਹੈਗੀ ਆ ਲੇਕਿਨ ਉਹ ਸਿੱਖਾਂ ਦੇ ਉੱਤੇ ਭਰੋਸਾ ਹੀ ਨਹੀਂ ਕਰਦੇ ਆਪਣੇ ਬੰਦਿਆਂ ਦੇ ਉੱਤੇ ਜਿੰਨਾ ਚਿਰ ਬੰਦੇ ਦੇ ਹੱਥ ਪੈਰ ਚੱਲਦੇ ਆ ਉਹਦੇ ਘਰ ਦੇ ਵੀ ਉਹਦਾ ਧਿਆਨ ਰੱਖਦੇ ਆ ਹਰ ਚੀਜ਼ ਰੱਖਦੇ ਆ ਲੇਕਿਨ ਜਦੋਂ ਹੱਥ ਪੈਰ ਨਹੀਂ ਚੱਲਦੇ ਆ ਤਾਂ ਤੁਸੀਂ ਦੇਖ ਸਕਦੇ ਹੋ 5 ਰੁਪਈਏ 50 ਰੁਪਈਏ ਵੀ ਦਿਹਾੜੀ ਬਾਬਾ ਜੀ ਵੱਟ ਕੇ ਜਾਂਦੇ ਆ ਕਿ ਅੱਜ ਦੇ ਟਾਈਮ ਦੇ ਵਿੱਚ ਕੋਈ 50 ਰੁਪਈਏ ਦਿਹਾੜੀ ਵੱਟਦਾ ਹੈ ਕੋਈ ਕੋਈ ਜੀ ਬਾਜ਼ਾਰੋਂ ਲੈਣ ਜਾਈਏ 40 ਰੁਪਏ 50 ਰੁਪਏ ਕਿਲੋ ਦੁੱਧ ਹੈਗਾ ਹਾਂਜੀ ਹਾਂਜੀ 2 ਟਾਈਮ ਜਾਂ 3 ਟਾਈਮ ਚਾਹ ਬਣਦੀ ਆ ਹੋਰ ਬਾਕੀ ਰਹਿ ਗਈ ਸਬਜ਼ੀ ਭਾਜੀ ਹਾਂਜੀ ਉਹ ਲਾ ਲਓ ਸਾਹਿਬ ਸਬਜ਼ੀ ਭਾਜੀ ਅੱਜ ਕੱਲ੍ਹ ਲੈਣ ਜਾਏ ਤਾਂ 40-50 ਰੁਪਏ ਤੋਂ ਘੱਟ ਆਉਂਦੀ ਬਿਲਕੁਲ ਸਹੀ ਗੱਲ ਹੈ ਜੀ ਹਾਂਜੀ ਬਾਕੀ ਆ ਲਈ ਸ਼ੁਕਰ ਆ ਸਾਡਾ ਡਿਪੂ ਦੇ ਮਤਲਬ ਪਰਚੀ ਬਣੀ ਆ ਇਹ ਡਿਪੂ ਦੇ ਕਣਕ ਮਿਲ ਜਾਂਦੀ ਆ ਪਹਿਲਾਂ ਅੰਗੂਠਾ ਨਹੀਂ ਲੱਗਦਾ ਐਰਕਾਂ ਅੰਗੂਠਾ ਲੱਗ ਗਿਆ ਐਰਕਾਂ 53 ਕਿਲੋ ਕਣਕ ਮਿਲੀ ਸਾਨੂੰ 53 ਕਿਲੋ ਸਾਡਾ ਮਹੀਨਾ 1.5 ਮਹੀਨਾ ਲੰਘ ਜਾਣਾ ਕਣਕ ਇੰਨਾ ਸ਼ੁਕਰ ਆ ਲਈ ਕਣਕ ਮਿਲਣ ਨਾਲ ਥੋੜ੍ਹਾ ਜਿਹਾ देखो जी मुक दी गल तां इह तां हैगी है लेकिन फिर भी यही सीगे जिन्होंने अपने बच्चों नूं पालिया यही अपनी जवानी का टाइम इन्होंने कढ़िया परमात्मा यह टाइम किसी नूं भी ना दिखावे किसी नूं ना दिखावे क्योंकि जिन्हां पैसिया जिन्हां हत्थां दे विच किसी टाइम 1000 रुपये हुंदे सी अज्ज 5-5 रुपये लैके वजन तोलदे आ वजन भी वह भी कोई हर बंद कोई अज आऊगा जे अज 10 बंद ने या 50 बंद ने वजन अपना तोल लिया वो हफ्ते बाद आके वजन नहीं अपना तोलूगे तो बाबा जी फिर भी इतने बैठे हो गए भी रुपये 90% आ 4 बंद लंघन गए मैं कहना वाहेगुरु जी वजन कर लो तो मजाक करके चल जाएंगे मजाक ही है मजाक हसगन मैं ठीक है बाबा जी मजाक भी बड़ा वास्तव मजाक जी मैं ठीक है बाबा जी तो अगो हसन गए मैं ठीक होगा जी मारी दे बैठे ढेड ने पाया सू ये हालात तुसी देख रहे हैं सिखां को पैसे की कमी कोई नहीं हैगी आ अपने बच्चों वास्ते अपने परसनल यूज वास्ते लखां रुपये खर्च सकते आ कोठियां कारां 1000-1000 गज दे विच पा सकते आ और उन्हां दे कोल हर चीज़ है चाहे वह कोठी दे विच 2 जने रहिंदे होण आपस च प्यार नहीं आ गुरु घरां दे विच आके तुहानूं सेवा करदे नज़र आऊगे पर किसी की मदद वास्ते उन्हां तों पैसे नहीं हैगे आ ਕਿਤੇ ਬਾੜ ਆ ਗਈ ਉੱਥੇ ਲੰਗਰ ਲਾਉਣ ਪਹੁੰਚ ਜਾਂਦੇ ਹੈਗੇ ਆ ਪਰ ਆਮ ਜਿਹੜੇ ਸਿੱਖ ਹੈ ਇੱਦਾਂ ਦੇ ਗਰੀਬ ਸਿੱਖਾਂ ਦੀ ਕੋਈ ਨਹੀਂ ਅੱਜ ਤੱਕ ਕਿਸੇ ਨੇ ਮਦਦ ਨਹੀਂ ਕੀਤੀ ਨਹੀਂ ਆ ਅਤੇ ਨਾ ਹੀ ਕੋਈ ਕਰਦਾ ਅਤੇ ਸਿੱਖੀ ਕਿੱਧਰਲੇ ਪਾਸੇ ਨੂੰ ਜਾਊਗੀ ਉਹ ਫਿਰ ਕਿਤੇ ਡੇਰਿਆਂ ਡੂਰਿਆਂ ਵਾਲੇ ਪਾਸੇ ਹੀ ਜਾਊਗੀ ਕਿਤੇ ਨਹੀਂ ਜਾਣੀ ਉਹ ਜਿੰਨਾ ਚਿਰ ਅਸੀਂ ਆਪਣੇ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਦਾਨ ਦਿਓ ਜਾਂ ਮੈਂ ਤੁਹਾਨੂੰ ਇਹਨਾਂ ਦਾ ਖਾਤਾ ਨੰਬਰ ਕਹੂੰਗਾ ਮੈਂ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਨੌਕਰੀ ਦਿਓ ਇਹਨਾਂ ਦਾ ਸਾਥ ਦਿਓ ਜਿੰਨੀ ਵੀ ਇਹਨਾਂ ਦੀ ਜ਼ਿੰਦਗੀ ਹੈਗੀ ਆ ਉਹ ਵਧੀਆ ਮਿਹਨਤ ਦੀ ਕਮਾਈ ਦੇ ਨਾਲ ਲੰਘੇ ਜਾਵੇ ਕੀ ਫਾਇਦਾ ਹੁੰਦਾ ਉਸ ਚੀਜ਼ਾਂ ਦਾ ਬਾਅਦ 'ਚ ਸਿੱਖ ਤੁਸੀਂ ਇੰਨੇ ਲੰਗਰ ਲਾਉਂਦੇ ਹੈਗੇ ਆ ਪਹਿਲਾਂ ਜਿਉਂਦਿਆਂ ਦੀਆਂ ਤੁਸੀਂ ਇੱਜ਼ਤ ਨਹੀਂ ਕਰਦੇ ਆ ਉਸ ਤੋਂ ਮਰ ਜਾਂਦੇ ਆ ਫਿਰ ਤੁਸੀਂ ਉਹਨਾਂ ਦੀਆਂ ਕਹਿੰਦੇ ਆ ਵੀ ਬਹੁਤ ਵਧੀਆ ਬੰਦਾ ਸੀਗਾ ਇੰਨੀ ਕੀ ਬੇਨਤੀਆਂ ਹੈਗੀਆਂ ਵੀ ਜੇ ਤੁਸੀਂ ਕਰਨਾ ਹੀ ਚਾਹੁੰਦੇ ਹੋ ਵਾਕਈ ਤੇ ਇੱਕ ਮਦਦ ਕਰੋ ਆਪਣੇ ਬੰਦਿਆਂ ਦੀ ਸਾਥ ਦਿਓ ਤੁਸੀਂ ਬਹੁਤਾ ਨਹੀਂ ਕਰ ਸਕਦੇ ਤੇ ਤੁਹਾਡੇ ਘਰ ਤੁਸੀਂ ਗੁਰੂ ਘਰਾਂ ਦੇ ਵਿੱਚ ਵੀ ਮੰਨ ਲਓ ਕਿ ਕੁਛ ਖੰਡ ਪਾਠ ਕਰਾਉਂਦੇ ਹੋ ਤੁਸੀਂ ਆਪ ਤਾਂ ਉੱਥੇ ਬਹਿਣਾ ਨਹੀਂ ਹੁੰਦਾ 3 ਦਿਨ ਪਾਠੀ ਨੇ ਜਾਗਣਾ ਹੁੰਦਾ ਹੈਗਾ ਜੀ ਤੁਸੀਂ 200 ਰੁਪਈਆ ਮਹੀਨਾ ਲਾਓ ਬਾਬੇ ਨੂੰ ਜਾਂ ਤੁਸੀਂ ਆਪ ਕੋਈ ਬੰਦੇ ਹੈਗੇ ਆ ਬਥੇਰੀ ਸੰਗਤਾਂ ਹੈਗੀਆਂ ਜਿਹੜੀਆਂ ਕੰਮ ਕਰ ਸਕਦੀਆਂ ਕਿਤਿਓਂ ਵੀ ਤੁਸੀਂ 100 ਰੁਪਈਆ ਕੀ ਹੁੰਦਾ ਹੈਗਾ ਤੁਸੀਂ ਖਰਚ ਜਾਂਦੇ ਆ ਬਾਹਰ ਤੁਸੀਂ ਲੈਣ ਜਾਓ 100-200 ਰੁਪਏ ਤਾਂ ਚੀਜ਼ਾਂ ਹੀ ਖਾ ਜਾਂਦੇ ਹੋ ਤੁਸੀਂ ਲੇਕਿਨ ਫਿਰ ਵੀ ਤੁਸੀਂ ਕਿਸੇ ਦੀ ਮਦਦ ਨਹੀਂ ਕਰਨੀ ਕਿਸੇ ਨੂੰ ਦੇਣੇ ਨਹੀਂ ਪੈਸੇ
ਬਾਹ ਨਹੀਂ ਫੜਨੀ ਕਿਸੇ ਸਿੱਖ ਦੀ। ਮੈਂ ਲੁਧਿਆਣੇ ਤੋਂ ਹੈਗਾ ਜੀ, ਲੁਧਿਆਣੇ ਦੇ ਵਿੱਚ ਵੀ ਸਿੰਘ ਬਹੁਤ ਵੱਡੀਆਂ ਵੱਡੀਆਂ ਉਹਨਾਂ ਦੀਆਂ ਫੈਕਟਰੀਆਂ, ਬਹੁਤ ਵੱਡੇ ਮਾਲਕ ਹੈਗੇ ਆ, ਪਰ ਲੇਕਿਨ ਉਹਨਾਂ ਦੇ ਕੋਲ ਸਿੱਖਾਂ ਦੇ ਉੱਤੇ ਉਹਨਾਂ ਨੂੰ ਭਰੋਸਾ ਨਹੀਂ ਹੈਗਾ। ਮੈਂ ਜੈਨੀਆਂ ਦੀ ਫੈਕਟਰੀ 'ਚ ਕੰਮ ਕਰਦਾ, ਉਹਨਾਂ ਨੇ ਜੈਨੀਆਂ ਨੂੰ ਮਦਦ ਕਰ ਕਰਕੇ ਜੈਨੀਆਂ ਦੀ ਕਰੋੜਾਂਪਤੀ ਬਣਾ ਤੇ ਆਪਣੇ ਬੰਦਿਆਂ ਨੂੰ, ਉਹਨਾਂ ਨੇ ਸੁਪਰਵਾਈਜ਼ਰ ਵੀ ਆਪਣੇ 50,000 ਤੇ ਉਹਨਾਂ ਨੇ ਰੱਖੇ ਆ ਆਪਣੇ ਹੀ ਬੰਦੇ। ਲੇਕਿਨ ਆਪਣੇ ਸਿੱਖ ਅਸੀਂ ਆਪਣੇ ਬੰਦਿਆਂ ਨੂੰ ਆਪਣੇ ਰਿਸ਼ਤੇਦਾਰਾਂ 'ਤੇ ਭਰੋਸਾ ਨਹੀਂ ਕਰਦੇ ਹਾਂ, ਸੋਚਦੇ ਹਾਂ ਕਿਤੇ ਉਹ ਸਾਡਾ ਰਿਸ਼ਤੇਦਾਰ ਹੀ, ਕਹਿੰਦੇ ਸਾਨੂੰ ਦੇਖ ਕੇ ਸੜਦੇ ਆ। ਅਤੇ ਜਿਹੜੇ ਤਾਂ ਰਿਸ਼ਤੇਦਾਰਾਂ ਨੂੰ ਨਹੀਂ ਕੁਛ ਮੰਨਦੇ ਆ, ਤਾਂ ਫਿਰ ਉਹ ਆਪ ਆਪਣੀ ਕੌਮ ਦੇ ਬੰਦਿਆਂ ਨੂੰ ਕੀ ਸਮਝੂਗੇ ਆਪਾਂ। ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਇਹਦੇ ਨਾਲ ਕਾਫੀ ਦਿਨਾਂ ਤੋਂ ਮੈਂ ਚੀਜ਼ ਸੋਚਦਾ ਵੀ ਆ ਸੀਗਾ, ਮੈਂ ਦਰਬਾਰ ਸਾਹਿਬ ਵੀ ਆਇਆ ਵੇ। ਦੇਖੋ ਇਹਨਾਂ ਦੀ ਇੱਕ ਖਾਸੀਅਤ, ਇਹਨਾਂ ਨੇ ਭੀਖ ਨਹੀਂ ਮੰਗਦੇ, ਕਿਰਤ ਕਰਦੇ ਪਏ ਆ, ਚਾਹੇ 5 ਰੁਪਏ ਵੱਟਦੇ ਆ, 50 ਰੁਪਏ ਵੀ ਵੱਟੂਗੇ ਅਤੇ ਇਹ ਜਾ ਕੇ ਉਹਦੇ ਨਾਲ ਪ੍ਰਸ਼ਾਦਾ ਸ਼ਾਮ ਦਾ ਛਕੂਗੇ। ਅਤੇ ਆਪਾਂ ਤਾਂ ਆਪਣੇ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਸ਼ਾਇਦ ਜਵਾਨੀ ਹੈਗੀ, ਪੈਸੇ ਕਮਾਉਂਦੇ ਵੀ ਹੋਵਾਂਗੇ ਅਸੀਂ, ਸ਼ਾਇਦ ਅਸੀਂ ਵੀ ਕਿਸੇ ਵੇਲੇ ਇਹ ਹਾਲਾਤ ਤੱਕ ਪਹੁੰਚ ਸਕਦੇ ਹਾਂ। ਥੋਂ ਟਿੰਗਣਾ ਤਾਂ ਹੈ ਹੀ ਆ, ਪਰ ਸ਼ਾਇਦ ਕਿਸੇ ਦੇ ਸ਼ਾਇਦ ਦੂਰ ਹੋਊਗਾ ਕੋਈ ਸੋਚਦੇ ਆ। ਸੋ ਪਰਮਾਤਮਾ ਇੰਨੀ ਕੁ ਬੇਨਤੀ ਹੈਗੀ ਆ ਕਿ ਤੁਸੀਂ ਕਰਨਾ ਹੀ ਚਾਹੁੰਦੇ ਹੋ ਤਾਂ ਆਪਣੇ ਬੰਦਿਆਂ ਦੀ ਬਾਂਹ ਫੜੋ, ਉਹਨਾਂ ਨੂੰ ਸਟੈਂਡ ਕਰੋ ਹਰ ਕੰਮ ਦੇ ਵਿੱਚ। ਬੜੀ ਹੀ ਬੇਨਤੀ ਹੈਗੀ ਆ, ਇਹ ਪ੍ਰਵਾਨ ਤੁਸੀਂ ਕਰਨੀ ਹੈਗੀ ਆ। ਮੈਂ ਇਹ ਵੀਡੀਓ ਕਦੀ ਪਾਉਣਾ ਨਹੀਂ, ਇਹ ਧਾਰਮਿਕ ਪੇਜ ਹੈਗਾ ਜੀ, ਨਾ ਤੁਸੀਂ ਦੇਖਿਆ ਨਹੀਂ ਹੋਣਾ ਕਦੀ ਮੇਰਾ ਚਿਹਰਾ। ਪਰ ਇਹ ਗਿਆਨੀ ਜੀ ਸੰਤ ਸਿੰਘ ਮਸਕੀਨ ਜੀ ਸੀਗੇ, ਜਿਹਨਾਂ ਨਾਲ ਜੁੜ ਕੇ ਮੈਂ ਆਪਣਾ ਜੀਵਨ ਤਾਂ ਬਦਲਿਆ, ਲੇਕਿਨ ਮੈਂ ਸੋਚਦਾ ਗਿਆ ਵੀ ਸ਼ਾਇਦ ਹੁਣ ਲੋਕਾਂ ਨੂੰ ਇਹ ਅਵੇਅਰ ਕਰਨ ਦੀ ਲੋੜ ਹੈਗੀ ਆ ਵੀ ਸਾਡੇ ਸਿੱਖ ਕੌਮ ਦਾ ਕੀ ਹਾਲ ਹੈਗਾ, ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੈਗੇ ਆ। ਤੁਸੀਂ ਇਹਨਾਂ ਦੇ ਜੋੜੇ ਦੇਖ ਸਕਦੇ ਹੋ, ਦੇਖੋ ਦੇਖੇ ਤੁਸੀਂ ਇਹਨਾਂ ਦੇ ਜੋੜੇ, ਤੁਸੀਂ 5,000-5,000 ਦੇ, 3,000-3,000 ਦੇ ਸ਼ੂਜ਼ ਪਾਉਂਦੇ ਆ। ਮੈਨੂੰ ਲੱਗਦਾ ਇਹ ਬੂਟ ਰਬੜ ਵਾਲੇ ਹੈਗੇ ਆ, ਡੈਰੀਆਂ 'ਚ ਆਪਾਂ ਪਾਉਂਦੇ ਹੈਗੇ ਹਾਂ। ਇਹਨਾਂ ਦੇ ਹਾਲਾਤ ਵੀ ਦੇਖੋ ਤੁਸੀਂ, ਕੀ ਹੈ ਹਾਲਾਤ ਇਹ, ਕਿ ਤਰਸ ਨਹੀਂ ਆਉਂਦਾ ਤੁਹਾਨੂੰ? ਇਹ ਬਿਲਕੁਲ ਦੇਖ ਕੇ ਨਹੀਂ ਆਉਂਦਾ ਹੈਗਾ ਜੀ, ਵੀ ਜਾਂ ਤੁਸੀਂ ਦੂਸਰੇ ਬੰਦੇ ਨੂੰ ਇਨਸਾਨ ਸਮਝਦੇ ਹੀ ਨਹੀਂ ਹੈਗੇ ਆ, ਵੀ ਸਿਰਫ ਅਸੀਂ ਹੈਗੇ ਹਾਂ ਇਨਸਾਨ। ਤੁਸੀਂ ਕਿਸੇ ਦੀ ਮਦਦ ਕਰਨੀ ਹੁੰਦੀ, ਕੈਮਰਾ ਲੈ ਕੇ ਜਾਂਦੇ, ਤੁਸੀਂ ਉੱਥੇ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਪੈਸੇ ਦਿੰਦੇ ਆ, ਕੀ ਦਿਖਾਉਣਾ ਚਾਹੁੰਦੇ ਹੋ? ਪੈਸਾ ਬਹੁਤ ਜ਼ਿਆਦਾ ਹੈ, ਬੜੇ ਹੈਗੀ ਸੰਸਥਾਵਾਂ ਇੱਦੀਆਂ ਦੀਆਂ ਹੈਗੀਆਂ ਜਿਹੜੀਆਂ ਖਾਤਾ ਨੰਬਰ ਪਾ ਲੈਂਦੀ, ਆਪਣਾ ਖਾਤਾ ਦਿੰਦੀਆਂ ਹੈਗੀਆਂ। ਤੁਸੀਂ ਵਾਕਈ ਮਦਦ ਕਰਨਾ ਚਾਹੁੰਦੇ ਹੋ, ਛਿਆਟਾ ਸਾਹਿਬ ਗੁਰਦੁਆਰਾ ਹੈਗਾ ਅੰਮ੍ਰਿਤਸਰ ਸਾਹਿਬ ਦੇ ਵਿੱਚ, ਬਾਬਾ ਜੀ ਇੱਥੇ ਹੀ ਬੈਠੇ ਹੁੰਦੇ ਆ, ਇਹਨਾਂ ਦੇ ਕੋਲ ਆਓ, ਇਹਨਾਂ ਦੀ ਮਦਦ ਕਰੋ ਜੇ ਕੋਈ ਅੰਮ੍ਰਿਤਸਰ ਸਾਹਿਬ ਤੋਂ ਆ। ਦਰਬਾਰ ਸਾਹਿਬ ਹਰੇਕ ਬੰਦਾ ਦਰਸ਼ਨ ਕਰਨ ਵਾਸਤੇ ਆਉਂਦਾ ਹੈਗਾ ਜੀ, ਬੱਸ ਅੱਡੇ ਤੋਂ ਦੀ ਤੁਹਾਨੂੰ ਛਿਆਟਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਸਿੱਧੇ ਇੱਥੇ ਮਿਲੂਗੇ। ਟੈਂਪੂ ਤੁਸੀਂ 20 ਰੁਪਏ ਲੈ ਕੇ ਇੱਥੇ ਆਓ, ਬਾਬਾ ਜੀ ਇੱਥੇ ਦੇਖੋ ਦਰਸ਼ਨੀ ਗੇਟ ਸਾਹਮਣੇ ਆ, ਆਹ ਜਿਹੜੀ ਹੈਗੀ ਆ ਉੱਥੋਂ ਦੀ, ਸਿੱਧਾ ਬਾਬਾ ਜੀ ਇੱਥੇ ਬੈਠੇ ਵਿਆ ਦੇਖੋ ਪੇੜ ਦੇ ਥੱਲੇ। ਜੇ ਤੁਸੀਂ ਵਾਕਈ ਮਦਦ ਕਰਨਾ ਚਾਹੁੰਦੇ ਹੋ ਬਾਬਾ ਜੀ ਕੋਲ ਆਓ, ਬਾਬਾ ਜੀ ਨੂੰ ਨਹੀਂ ਕੁਛ ਚਾਹੀਦਾ, ਬਾਬਾ ਜੀ ਨੇ ਤਾਂ ਕਹਿੰਦੇ ਆ, ਲੇਕਿਨ ਤੁਸੀਂ ਇਹ ਦੇਖਣਾ ਬਾਂਹ ਆਪਾਂ ਫੜਨੀ ਆ ਕਿ ਨਹੀਂ ਫੜਨੀ ਆ, ਇਹ ਆਪਣੇ ਹੱਥ ਦੇ ਵਿੱਚ ਹੈ। ਜਿੰਨੀਆਂ ਵੀ ਸੰਗਤਾਂ ਹੈਗੀਆਂ ਇਹ ਵੀਡੀਓ ਨੂੰ ਦੇਖ ਰਹੀਆਂ, ਸੋ ਬੇਨਤੀ ਪ੍ਰਵਾਨ ਕਰਨੀ, ਇਹ ਨਹੀਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਹੈਗੇ ਆ ਪਿਤਾ ਸਮਾਨ ਸਾਡੇ ਬਾਬੇ ਜਿਨ੍ਹਾਂ ਦੀ ਅਸੀਂ ਮਦਦ ਕਰਨੀ ਹੈਗੀ ਆ, ਇਹ ਇੱਕ ਨਹੀਂ ਹੈਗੇ ਆ, ਤੁਹਾਡੇ ਵੀ ਕੋਈ ਲਾਗੇ ਛਾਗੇ ਹੋਵੇ ਤਾਂ ਜ਼ਰੂਰ ਹੈ। ਸਾਡੇ ਲੁਧਿਆਣੇ ਮਨੁੱਖਤਾ ਦੀ ਸੇਵਾ ਸੁਸਾਇਟੀ ਹੈਗੀ ਆ ਇੱਕ, ਉਹ ਲੋਕਾਂ ਨੂੰ ਇੱਦਾਂ ਲੈ ਕੇ ਜਾਂਦੇ ਆ ਬਜ਼ੁਰਗਾਂ ਨੂੰ ਜਿਨ੍ਹਾਂ ਦੇ ਨਹੀਂ ਹੁੰਦੇ ਸੀ। ਤੁਸੀਂ ਦੱਸੋ ਉਹ ਹਾਲਾਤ ਹੀ ਕਿਉਂ ਬਣੇ ਆ? ਅੱਜ ਮਿਹਨਤ ਕਰਦੇ ਪਏ ਆ, ਮਿਹਨਤ ਕਰਦੇ, ਐਡੀ ਗਰਮੀ ਦੇ ਵਿੱਚ ਕੋਈ ਪੱਖਾ ਕੋਈ ਕੁਛ ਨਹੀਂ ਹੈਗਾ, ਬੈਠੇ ਪਏ ਆ ਇੱਥੇ। ਜਿਸ ਤਰ੍ਹਾਂ ਬਾਬਾ ਜੀ ਕਹਿੰਦੇ ਆ, ਚਲੋ ਹੁਣ ਤਾਂ ਪੰਜਾਬ ਸ਼ਰੀਰ ਮਹਾਰਾਜ ਤੰਦਰੁਸਤੀ ਆ, ਕੱਲ੍ਹ ਨੂੰ ਨਾ ਕਰੇ ਮਹਾਰਾਜ ਕੁਛ ਹੁੰਦਾ, ਇਹ ਜਿਵੇਂ ਲੱਤ ਇਹਨਾਂ ਦੀ ਦੋਨੇ ਲੱਤਾਂ ਬਾਬਾ ਜੀ ਦੀਆਂ ਕਹਿੰਦੇ ਸੀਗੇ ਟੁੱਟ ਗਈਆਂ ਸੀ ਬਾਬਾ ਜੀ, ਅਤੇ ਬਾਬਾ ਜੀ ਨੇ ਖੁਦ ਜਿਹੜੇ ਦੇਖੋ ਜੀ 40-50 ਹਜ਼ਾਰ ਰੁਪਏ, ਜਿਨ੍ਹਾਂ ਬੰਦੇ 50 ਰੁਪਈਏ ਜਾਂ 100 ਰੁਪਈਏ ਵੱਟਣ ਵਾਲੇ ਬੰਦੇ ਦੇ ਕੋਲ 40-50 ਹਜ਼ਾਰ ਰੁਪਈਆ ਹੋਵੇ ਸੇਵ ਉਹਨਾਂ ਨੇ ਕੀਤਾ, ਉਹਨਾਂ ਵਾਸਤੇ ਬਹੁਤ ਵੱਡਾ ਹੁੰਦਾ ਹੈ, ਅਤੇ ਇਹਨਾਂ ਨੇ ਉਹ ਵੀ ਆਪਣੀ ਲੱਤ 'ਤੇ ਲਾਤਾ, ਅਤੇ ਅੱਜ ਇੱਥੇ ਵਜਨ ਤੋਲ ਕੇ 5-5 ਰੁਪਈਏ ਦੇ ਵਿੱਚ ਬਾਬਾ ਜੀ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਪਏ ਆ। ਕੀ ਇਹੀ ਹੈ ਕਿ ਸਿੱਖੀ ਦੇ ਹਾਲਾਤ? ਇਹ ਸਿੱਖੀ ਆ ਕਿ ਸਿੱਖੀ ਕੇਵਲ ਇਸ ਗੁਰਦੁਆਰਿਆਂ ਦੇ ਦਰਸ਼ਨਾਂ ਤੱਕ ਹੀ ਰਹਿ ਗਈ ਆ, ਵੀ ਆਪਾਂ ਕੜਾਹ ਕਰਾਉਣਾ ਹੈਗਾ ਜੀ 2-101 ਰੁਪਈਏ ਜਾਂ 501 ਦਾ, ਜਾਂ ਖੰਡ ਪਾਠ ਆਪਾਂ ਰਖਾਉਣਾ ਹੈਗਾ ਜੀ, ਵੀ ਇਹ ਇੱਦਾਂ ਦੇ ਸਿੰਘਾਂ ਨੂੰ ਆਪਾਂ ਕਦੋਂ ਆਪਾਂ ਕਰਨਾ?
ਕਦੋਂ ਆਪਾਂ ਮਦਦ ਕਰਨੀ ਹੈ ਇੱਕ ਦੂਜੇ ਦੀ। ਸੋ ਇੰਨੀਆਂ ਹੀ ਬੇਨਤੀਆਂ ਹੈਗੀਆਂ। ਇਹ ਮਨ ਦੇ ਵਿੱਚ ਰੋਸ ਤਾਂ ਬਹੁਤ ਹੈਗਾ ਜੀ, ਪਰ ਮੈਂ ਆਪਣੇ ਜਜ਼ਬਾਤਾਂ ਦੇ ਉੱਤੇ ਕਾਬੂ ਰੱਖਦੇ ਹੋਏ ਮੈਂ ਤੁਹਾਨੂੰ ਇਹ ਗੱਲ ਬੇਨਤੀ ਕਰਦਾ, ਤੁਹਾਡੇ ਲਾਗੇ ਛਾਗੇ ਬਾਬਾ ਜੀ ਵਰਗੇ ਕੋਈ ਵੀ ਉਹਦੀ ਮਦਦ ਕਰੋ। ਜੇ ਤੁਹਾਡੀਆਂ ਫੈਕਟਰੀਆਂ ਹੈਗੀਆਂ ਜੀ, ਕੰਮ ਘਰ ਹੈ, ਅਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਚੌਂਕੀਦਾਰ ਗੇਟ ਦੇ ਉੱਤੇ ਰੱਖ ਸਕਦੇ ਹੋ, ਬਹੁਤਾ ਨਹੀਂ 6,000 ਤੁਸੀਂ ਦਿਓ, ਇਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲੂ। ਕੁਛ ਵੀ ਨਹੀਂ ਹੈ, ਕੀ ਹੋ ਜੂਗਾ ਇਸ ਚੀਜ਼ ਦੇ ਵਿੱਚ, ਮਦਦ ਦੀ ਲੋੜ ਹੈ ਬਸ। ਕੋਈ ਭੀਖ ਨਹੀਂ ਮੰਗਦੇ ਉਹਦੇ ਬੱਤੇ, ਤੁਹਾਨੂੰ ਸਮਾਂ ਵੀ ਦਊਗੇ, ਨੌਕਰੀ ਵੀ ਕਰੂਗੇ, ਠੀਕ ਹੈ ਕਿ ਜਵਾਨ ਬੰਦੇ ਦਾ ਮੁਕਾਬਲਾ ਨਹੀਂ ਕਰ ਸਕਦੇ ਆ, ਪਰ ਜ਼ਰੂਰ ਡਿਊਟੀ ਜ਼ਰੂਰ ਦਊਗੇ ਟਾਈਮ ਸਿਰ। ਮਦਦ ਕਰੋ ਹਰ ਇੱਕ ਬੰਦੇ ਦੀ, ਅਗਰ ਕਰਨੀ ਹੈਗੀ ਆ, ਇਹ ਨਹੀਂ ਵੀ ਸਿੱਖ ਆ, ਕੋਈ ਵੀ ਬਜ਼ੁਰਗ ਆ, ਕੋਈ ਵੀ ਆਪਣਾ ਤੁਹਾਨੂੰ ਨਜ਼ਰ ਆਉਂਦਾ, ਮਦਦ ਕਰੋ ਉਹਨਾਂ ਦੀ, ਉਹਨਾਂ ਨੂੰ ਸਟੈਂਡ ਕਰੋ। ਬਹੁਤ ਹੋ ਗਿਆ ਵੈ ਉਹਨਾਂ ਦਾ ਕੰਮ। ਸੋ ਬੇਨੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਲਿਆ।